ਬਹਾਗੜਾ ਮਹੱਲਾ ਪੰਜਵਾ ਸ਼ੰਤ ਆਨ ਕਾਏ ਰਤੜਿਆ ਵਾਟ ਦੁਹੇਲੀ ਰਾਮ ਪਾਪ ਕਮਾਵ ਦਿਆ ਤੇਰਾ ਕੋਏ ਨ ਬੈਲੀ ਰਾਮ ਕੋਏ ਨ ਬੈਲੀ ਹੋਏ ਤੇਰਾ ਸਦਾ ਪਛੋਤਾਵ ਹੈ ਗੋਨ ਗੋਪਾਲ ਨ ਜਪਹਿ ਰਸਨਾ ਫੇਰੇ ਕਦਹੁ ਸੇ ਦੇਹ ਆਵਹੇ ਤਰਵਰ ਵਿਛੁੰਨੇ ਨਹ ਪਾਤ ਜੁੜਤੇ ਜਾਮ ਮਾਗੇ ਗੋ ਨੂੰ ਇਕੇਲੀ ਮੇਨੋਂ ਵੰਤ ਨਾਨਕ ਬੈ ਨੂੰ ਨਾਮ ਹਾਰੇ ਕੇ ਸਦਾ ਫਿਰਤ ਦੁਹੇਲੀ ਤੂੰ ਵਾਲ ਵੰਚ ਲੂਕੇ ਕਰਹੇ ਸਭ ਜਾਣੈ ਜਾਣੀ ਰਾਮ ਲਿਖ ਤਰਮ ਪਿਆ ਤੇ ਲੁਕੀੜੇ ਕਾਣੀ ਰਾਮ ਕੇਰਤ ਕਮਾਣੇ ਦੁਖ ਸੋਹ ਪ੍ਰਾਣੀ ਅਨੇਕ ਜੋਨ ਪਰਮਾਇਆ ਮਹਾ ਮੋਹਨੀ ਸੰਗੇ ਰਤਾ ਰਤਨ ਜਾਨਾ ਮੂ ਗਵਾਇਆ ਇਕ ਸੋ ਹਾਰੇ ਕੇ ਨਾਮ ਬਾਜ ਹੋ ਆਨ ਕਾਜ ਸਿਆਣੀ ਬਿਨੁ ਵੰਟ ਨਾਨਕ ਲੇਖੋ ਲਿਖਿਆ ਪਾਰਾਂ ਮੇ ਮੋਹੇ ਲੁਬਾਣੀ ਬੀਚੋ ਨ ਕੋਇ ਕਰੇ ਅਕਰਤ ਕਾਣੋ ਵਿਛੋੜੇ ਪਇ ਆਏ ਖਰੇ ਕਠੇਨਾ ਜਮਕੰਕਰੇ ਫਕੜੇ ਲਇ ਫਕੜੇ ਜਲ ਆਇਆ ਆਪਣਾ ਕਮਾਇਆ ਮਹਾ ਮੋਹਨੀ ਰਾਤਿਆ ਗੁਣ ਗੋਵਿੰਦ ਗੁਰਮੁਖੇ ਨਾ ਜਾਪਿਆ ਤਾਪ ਤਾ ਤੁਮ ਗਾਲੇ ਲਾਟਿਆ ਕਾਮ ਕ્રોਧੇ ਅਹੰਕਾਰੇ ਮੂਠਾ ਖੋਏ ਗਿਆਨ ਨੂੰ ਪਛੋਤਾ ਪਿਆ ਮੇਨੋਂ ਵੰਤਾ ਨਾਨਕ ਸੰਜੋਗੇ ਪੂਲਾ ਹਾਰੇ ਜਾਪੋ ਰਸਨਾ ਨਾ ਜਾਪਿਆ ਤੁਝ ਬੈਨੂ ਕੋ ਨਹੀਂ ਪ੍ਰਭੋ ਰੱਖਣ ਹਾਰਾ RAM ਪਥਿਤ ਉਧਾਰਨ ਹਾਰੇ ਬਿਰ ਦੂ ਤੁਮਾਰਾ RAM ਪਥਿਤ ਉਧਾਰਨ ਸਾਰਾ ਨੇ ਸਵਾਮੀ ਕਿਰਪਾ ਨੇ ਦੇ ਦਇਆਲਾ ਅੰਦਰ ਕੂਪਰ ਤੇ ਉਹ ਲਾ ਰੂ ਕਰਤੇ ਸਗਲ ਕਟ ਪ੍ਰਾਥਰੇ ਪਾਲਾ ਸਾਰਾ ਨੇ ਤੇਰੀ ਕਰਤੇ ਮਹਾ ਬੇੜੀ ਇੱਕੋ ਨਾਮ ਦੇਹ ਅਦਾਰਾ ਬਿਨਵੰਤਾ ਨਾਨਕ ਕਰ ਜੇ ਰਖੋ ਗੋਬਿੰਦ ਦੀਨ ਦਯਾਰਾ ਸੋ ਦੇਨੂ ਸਹੋ ਲੂ ਗਣਿਆ ਹਾਰੇ ਪ੍ਰਭੂ ਮਿਲਾਇਆ RAM ਸਬੇ ਸੋਚ ਪਰਗਟਿਆ ਦੁਖ ਦੂਰੇ ਪਰਾਇਆ RAM ਸੋ ਕਾ ਸਹਜ ਆਨੰਦ ਬੇਨੂਦ ਸਾਧ ਹੀ ਗੋਣਾ ਗੋਪਾਲ ਨਿਤ ਗਾਈਐ ਬਾਜੋ ਸਾਧ ਸੰਗੇ ਮਿਲੇ ਰੰਗੇ ਬਹੁਰੇ ਜੋਨ ਨਾ ਤਾਈਐ ਗਹਿ ਕਾਂਠੇ ਲਾਇ ਸਹਜ ਸੁਪਾਏ ਆਦੇ ਅੰਕੁਰੂ ਆਇਆ ਵੇ ਨੂੰੰ ਨਾਨਕ ਆਪੇ ਮਿਲੇ ਬਹੁੜੇ ਕਤਹੂ ਨ ਜਾਇਆ ਬਿਹાગੜਾ ਮਹੱਲਾ ਪੰਜਵਾ ਸ਼ੰਤ ਸੁਨਹੁ ਬੇਨੰਤੀਆ ਸਾਮੀ ਮੇਰੇ RAM ਕੋਟੇ ਅਪਰਾਧ ਭਰੇ ਪੀ ਤੇਰੇ ਚੇਰੇ RAM ਦੋਖ ਹਾਰਾਣਾ ਕਿਰਪਾ ਕਰਨਾ ਮੋਹਨ ਕਾਲੇ ਕਲੇਸਾ ਪੰਜਨਾ ਸਾਰਾ ਨੇ ਤੇਰੀ ਰਾਖੇ ਲੇ ਹੋ ਮੇਰੀ ਸਰਬ ਮੈਂ ਨਿਰੰਜਨਾ ਸੋਨਾ ਤ ਪੇਖਤਾ ਸੰਗੇ ਸਭ ਕੈ ਪ੍ਰਭੋ ਨਿਰ ਹੂ ਤੇ ਨੇਰੇ ਅਰਦਾਸੇ ਨਾਨਕ ਸੋਨੇ ਸਵਾਮੀ ਰਾਖੇ ਲੇ ਹੋ ਕਰ ਕੇ ਚੇਰੇ ਤੂ ਸਮਰਾ ਤੂ ਸਦਾ ਹਮ ਦੀਨੋ ਪੇਖਾਰੀ RAM ਮਾਇਆ ਮੋਹੇ ਮਗਾ ਨੂੰ ਕਾਢ ਲੇ ਹੋ ਮੁਰਾਰੀ RAM ਲੋਬੇ ਮੋਹੇ ਪਿਆਾਰੇ ਬਾਂਦੇਓ ਆਨੇ ਕ ਦੁਖ ਕਮਾਵਨੇ ਅਲੇਪਤ ਬੰਦਨ ਰਹਾਤ ਕਰਤਾ ਕੀਆ ਆਪਣਾ ਪਾਵਨੇ ਕਰੇ ਅਨੁਗ੍ਰਹ ਫਤਿਤ ਪਾਵਨ ਬਹੁ ਜੋਨ ਪ੍ਰਮਥੇ ਹਾਰੀ ਵੇਨਵਾਨ ਤੇ ਨਾਨਕ ਦਾ ਸੋ ਹਾਰਿਕਾ ਪ੍ਰਭ ਜੀ ਪ੍ਰਾਨ ਅਧਾਰੀ ਤੂ ਸਮਰਾ ਥੋ ਵੱਡਾ ਮੇਰੀ ਮਾਤੇ ਸੋਰੀ ਰਾਮ ਪਾਲਹੇ ਅਕਿਰਤ ਕਨਾ ਪੂਰਨ ਦ੍ਰੇਸ ਤੇ ਤੇਰੀ ਰਾਮ ਅਗਾਦੇ ਬੋਦੇ अपार करते मोहनी को कछु ना जाना रता नु त्यागे संग्रहना कौडी पशु नी को एना त्यागे चलती महा चंचल दुख कारे कारे जोरी ਨਾਨਕ ਸਾਰਾਣੇ ਸੰਵਰਥ ਸੁਆਮੀ ਪੈਜ ਰਖੋ ਮੋਰੀ ਜਾ ਤੇ ਵੀ ਛੋੜਿਆ ਜਿਨੇ ਆਪੇ ਮਿਲਾਇਆ RAM ਸਾਧੂ ਸੰਗਮੇ ਹਾਰੇ ਗੋਣ ਗਾਇਆ RAM ਗੋਣ ਗਾਏ ਗੋਵਿੰਦ ਸਦਾ ਨੀਕੇ ਕਲਿਆਣ ਮੈਂ ਪ੍ਰਗਟ ਭਏ ਸੇਜਾ ਸੁਹਾਵੀ ਸੰਗੇ ਪ੍ਰਭ ਕੈ ਆਪਣੇ ਪ੍ਰਭ ਕਾਰੇ ਲੈ ਛੋੜੇ ਚੰਤ ਅਚੰਤ ਹੋਏ ਬਹੋਰੇ ਦੁਖ ਨ ਪਾਇਆ ਨਾਨਕ ਦਰਸ ਨੂੰ ਪੇਖੇ ਜੀਵੇ ਗੋਬਿੰਦ ਗੋਣ ਨੇ ਦੇ ਗਾਇਆ ਬਿਹਾਗੜਾ ਮਹੱਲਾ ਪੰਜਵਾ ਸ਼ੰਤ ਬੋਲੇ ਸਤਰਮੀੜਿਆ ਮੋਨੇ ਕਾਤ ਤਾਰੀ ਰਾਮ ਤੂ ਨੇਤਰੀ ਦੇਖੇ ਚੱਲਿਆ ਮਾਇਆ ਬਿਵਹਾਰੀ ਰਾਮ ਸਾਂਗੇ ਸਿਰ ਕਾਚੋ ਨਾ ਚਾਲੈ ਬਿਨਾ ਗੋਬਿੰਦ ਨਾਮਾ ਦੇਸ ਵੇਸ ਸਵਰਨ ਰੂਪਾ ਸਗਲ ਊਣੇ ਕਾਮਾ ਪੁੱਤਰ ਕਲਤਰ ਨਾ ਸਾਂਗੇ ਸੋ ਬਾ ਹਸਤ ਕੋਰੇ ਇਵਿਆਕਾਰੀ ਵਿਨਵੰਤ ਨਾਨਕ ਬੇਨੂ ਸਾਧ ਸੰਗਮ ਸਾਬੋ ਮਿਥਿਆ ਸੰਸਾਰੀ ਰਾਜਨਾ ਕਿਉ ਸੋਇਆ ਤੂੰ ਨੀਂਦ ਪਰੇ ਜਾਗਤ ਕਤ ਨਾਹੀ ਆਰਾਮ ਮਾਇਆ ਝੂਠੋ ਰੁਦਾ ਨੂੰ ਕਤੇ ਬੇਲਾਹੀ ਰਾਮ ਬੈਲ ਲਾਹੇ ਕੇਤੇ ਮਹਾ ਮੋਹਨ ਬੇਨੂ ਨਾਮ ਹਾਰੇ ਕੇ ਸੋਖੋ ਨਹੀਂ ਸਹਸ ਸਿਆਣਪ ਉਪਾਬ ਥਕੇ ਜਹ ਭਾਵਤ ਤਹ ਜਾਹੀ ਆਦੇ ਅੰਤੇ ਮਾਦੇ ਪੂਰਨ ਸਰਵਤਰ ਕਾਟੇ ਕਾਟੇ ਆਹੀ ਬੇ ਨਵੰਤ ਨਾਨਕ ਜੇ ਸਾਧ ਸੰਗ ਮੂ ਸੇ ਪਾਤੇ ਸੇਤੀ ਕਾਰੇ ਜਾਹੀ ਨਰਪਤੇ ਯਾਨੇ ਗਰੇ ਹੋ ਸੇਵਕ ਸਿਆਣੇ ਰਾਮ ਸਰਪਰ ਵੀ ਛੋੜਨਾ ਮੋਹਿ ਪਾਛੋ ਤਾਣੇ ਰਾਮ ਹਾਰੇ ਚੰਦੌਰੀ ਦੇਖੇ ਪੂਲਾ ਕਹਾ ਆਸ ਤੇ ਤੇ ਪਾਈਐ ਮੈਨੂੰ ਨਾਮ ਹਾਰ ਕੇ ਆਨ ਰਚਨਾ ਅਹਿਲਾ ਜਾਨਾ ਮੂ ਗਵਾਈਐ ਹਾ ਹਾ ਕਰਤ ਨਾ ਤਰਸਾਨਾ ਬੂਜੈ ਨਹ ਕਾਮ ਪੂਰਨ ਗਿਆਨੈ ਮਹਿਵਾਨ ਸੇ ਨਾਨਕ ਬੇਨੂ ਨਾਮ ਹਾਰੇ ਕੇ ਕਿਥਿਆ ਪਛੋ ਤਾਨੇ ਤਾਰੇ ਉਨਗੁਰ ਹੋ ਆਪਣਾ ਕਾਰੇ ਲੀਨਾ ਰਾਮ ਫੋ ਜਾ ਗਹਿ ਕਾਲੇ ਲਿਓ ਸਾਦੂ ਸੰਗੂ ਦੀਨਾ ਰਾਮਾ ਸਾਦ ਸੰਗਾਂ ਮੇ ਹਾਰੇ ਅਰਾਦੇ ਸਗਲ ਕਲਮਲ ਦੋਖ ਜਲੇ ਮਹਾ ਕਰਮ ਸੋ দান ਕਿਰਿਆ ਸੰਗੇ ਤੇਰੇ ਸੇ ਚੱਲੇ ਰਸਨਾ ਰਾਉ ਦਾ ਏਕੂ ਸੋਮੀ ਹਾਰੇ ਨਾਮੇ ਮਾਣੂ ਤਾਣੂ ਭੀਨਾ ਨਾਨਕ ਜੈਸਨੋ ਹਾਰੇ ਮਿਲਾਏ ਸੋ ਸਰਬ ਗੁਣ ਪਾਰ ਬੀਨਾ ਬਿਹાગੜੇ ਕੀ ਵਾਰ ਮਹੱਲਾ ਚੌਥਾ ਏਕ ਓ ਅੰਕਾਰ ਸਾਤੇ ਗੁਰ ਪਰਸਾਦੇ ਸਲੋਕੋ ਮੁਹੱਲਾ 3 ਜਾ ਗੁਰ ਸੇਵਾ ਤੇ ਸੁਖੋ ਪਾਈਐ ਹੋਰ ਤੈ ਸੁਖੁ ਨ ਪਾਲੇ ਗੁਰ ਕੈ ਸਬਦਿ ਮਾਣੂ ਪੇਦੀਐ ਸਦਾ ਵਸੈ ਹਾਰੇ ਨਾਲੇ ਨਾਨਕ ਨਾਮ ਤਨ ਕੋ ਮਿਲੇ ਜੇ ਹਾਰੇ ਰੇਖ ਹੈ ਨਜ਼ਰੇ ਨਹਾਲੇ ਮਹੱਲਾ ਤੀਜਾ ਸਿਫ ਤਵੀ ਖਜ਼ਾਨਾ ਬਖਸ ਹੈ ਜੇ ਸੋ ਬਖਸੈ ਸੋ ਕਰਚ ਖਾਏ ਸਾਤੇ ਗੁਰ ਬੇਨੂ ਹਾਥੇ ਨ ਆਵਈ ਸਭ ਥਕੇ ਕਰਮ ਕਮਾਏ ਨਾਨਕ ਮਨ ਮੋ ਖੂ ਜਾਗ ਤੋ ਤਾਨ ਹੀ ਨੂ ਹੈ ਅਗੈ ਭੁਖਾ ਕੇ ਖਾਏ ਪੌੜੀ ਸਭ ਤੇਰੀ ਤੂ ਸਭ ਸਦਾ ਸਭ ਤੂ ਦੂ ਉਪਾਇਆ ਸੋਨਾ ਵਿੱਚ ਤੂੰ ਵਰਤਦਾ ਤੂੰ ਸਭਨੀ ਤੇ ਆਇਆ ਤੇ ਸਰਦੀ ਤੂੰ ਪਾਵੈ ਤਾਏ ਪਾਏ ਹੈ ਜੋ ਤੂ ਜੋ ਮਾਨੇ ਪਾਇਆ ਜੋ ਹਾਰੇ ਪ੍ਰਭੂ ਪਾਵੈ ਸੋ ਥੀਏ ਸਾਰੇ ਕਰਨ ਤੇਰਾ ਕਰਾਇਆ ਸਲਾਹੇ ਹੋ ਹਾਰੇ ਸਬਨਾ ਤੇ ਵੱਡਾ ਜੋ ਸੰਤ ਜਨਾ ਕੀ ਪੈ ਜੋ ਰਖਦਾ ਆਇਆ ਸਲੋਕ ਮੁਹੱਲਾ ਤੀਜਾ ਨਾਨਕ ਗਿਆਨੀ ਜਾਗੂ ਜੀਤਾ ਜਾਗੇ ਜੀਤਾ ਸਭ ਕੋਏ ਨਾਮੇ ਕਾਰਜ ਸੇਦੇ ਹੈ ਸਾਹਜ ਹੋਏ ਸੋ ਹੋਏ ਗਰਮ ਤੇ ਮਾਤ੍ਰੇ ਅਚਲੂ ਹੈ ਚਲਾਏ ਨਾ ਸਕੈ ਕੋਈ ਭਗਤਾ ਕਾ ਹਾਰੇ ਅੰਗੀ ਕਾ ਰੋ ਕਰੇ ਕਰ ਜੋ ਸੁਹਾਵਾ ਹੋਏ ਮਨਮੁਖੋ ਮੂਲ ਹੋ ਫੁਲਾਇਆ ਨੋ ਏਚੇ ਲਬੋ ਲੋਬੋ ਹੰਕਾਰੂ ਝਗੜਾ ਕਰਦਿਆਂ ਆਨ ਦੇ ਨੂੰ ਗੁਜ਼ਰੈ ਸਬਦੇ ਨਾ ਕਰੀਂ ਚਾਰੂ ਸੁਰ ਦੇ ਮਾਥੇ ਕਰਤਾ ਹੇਰੇ ਲਈ ਬੋਲਣੇ ਸਾਬੂ ਵਿਕਾਰੂ ਦੇ ਤੱਕ ਤੇ ਨ ਸੰਤੋਖੀਆਂ ਨੇ ਅੰਤਰੇ ਤ੍ਰਿਸਨਾ ਬਹੁਤ ਅਗਿਆਨ ਨੂੰ ਅੰਧਾਰੋ ਨਾਨਕ ਮਨਮੁਖਾਂ ਨਾਲੋ ਟੁਟਿਆ ਪਲੀ ਜਿਨਾ ਮਾਇਆ 모ਹੇ ਪਿਆਰੋ ਮਹੱਲਾ ਤੀਜਾ ਜੈਨੋ ਸੰਸਾਰ ਕੀਆ ਕਰੇ ਜੈਨ ਸਾਥੇ ਗੁਰੂ ਸੇਰ ਕਰਤਾ ਰੂ ਤੋਰੇ ਤੈਨ ਕੀ ਪੈ ਜੋ ਰਖਦਾ ਆਪੇ ਰਖਣ ਹਾਰੂ ਮੇਲ ਪ੍ਰੀਤਮੋ ਸੁਖੁ ਪਾਇ ਸਚ ਸਬਦ ਵਿਚਾਰੇ ਨਾਨਕ ਸੋਖ ਦਾਤਾ ਸੇਵਿਆ ਆਪੇ ਪਰਖਨ ਹਾਰੂ ਪਉੜੀ ਜੀ ਜੰਤ ਸਾਬੇ ਤੇਰੀਆ ਤੂੰ ਸਬਨਾ ਰਾਸੇ ਜਿਸ ਨੂੰ ਤੂੰ ਦੇਹ ਤੈਸੋ ਸਬੂ ਕੇਕੂ ਮਿਲਾ ਕੋਈ ਹੋਰ ਸਰੀਕੁ ਨਾਹੀ ਤੂ ਦੂ 파ਸੇ ਤੂੰ ਇੱਕੋ ਦਾਤਾ ਸਭਸ ਦਾ ਹਾਰੇ ਪਹਿ ਅਰਦਾਸੇ ਜਿਸ ਦੀ ਤੂੰ ਦੋ ਪਾਵੈ ਤਿਸ ਦੀ ਤੂੰ ਮਾਨ ਲਹੇ ਸੋ ਜਾਨੂ ਸਾ ਬਾਸੇ ਸਾਬੂ ਤੇਰਾ ਤੋਜੂ ਵਰਤਦਾ ਦੋਖੋ ਸੋਖੋ ਤੂ ਦੋ ਪਾਸੇ ਸਲੋਕਾ ਮਹੱਲਾ ਤੀਜਾ ਗੁਰਮੁਖੇ ਸਚੈ ਭਾਉ ਦੇ ਦਾਰੇ ਸਚੈ ਸਚਿਆਰ ਸਾਜਣਾ ਮਾਨੇ ਆਨੰਦੂ ਹੈ ਗੁਰ ਕਾ ਸਬਦੁ ਵਿਚਾਰ ਅੰਤਰੇ ਸਬਦੁ ਵਸਾਇਆ ਦੁਖੋ ਕਟਿਆ ਜਾਨਾ ਨੂੰ ਕੀਆ ਕਰਤਾਰੇ ਨਾਨਕ ਰਖਣ ਹਾਰਾ ਰਖਸੀ ਆਪਣੀ ਕਿਰਪਾ ਤਾਰੇ ਮਹੱਲਾ ਤੀਜਾ ਗੁਰ ਕੀ ਸੇਵਾ ਚੱਕਰੀ ਪੈ ਰਾਚੇ ਕਾਰ ਕਮਾਏ ਜਿਹਾ ਸੇਵੈ ਤੇ ਹੋਵੇ ਜੇ ਚੱਲੈ ਤਿਸੈ ਰਜਾਈ ਨਾਨਕ ਸਭੂ ਕੇ ਚੋ ਆਪੇ ਹੈ ਆਵਰੂ ਨਾ ਦੁਜੀ ਜਾਏ ਪੌੜੀ ਤੇਰੀ ਵੜਿਆਈ ਤੂੰ ਹੈ ਜਾਣਦਾ ਤੂੰ ਦੂ ਜੇਵਾ ਦੂ ਆਵਰੂ ਨਾ ਕੋਈ ਤੂੰ ਦੂ ਜੇਵਾ ਦੂ ਹੋਰ ਸਰੀ ਕੋ ਹੋਵੇ ਤਾਂ ਆਖੀਏ ਤੂੰ ਦੂ ਜੇਵਾ ਦੂ ਤੂੰ ਹੈ ਹੋਈ ਜੇਨੇ ਤੂੰ ਸੇਵਿਆ tene so ko paya horu tesadi ris kare kya koi tu pannana kaarna samrathu data ru hai tu du ag mangana nu hath jore khali sab hoi tu du jeva du ਦਾ ਤਾ ਰੂ ਮੈਂ ਕੋਈ ਨਦਰੇ ਨਾ ਆਵੇ ਤੂ ਦੂ ਸਰਸ ਨੂੰ ਧਾਮ ਨੂੰ ਦਿੱਤਾ ਖੰਡੀ ਵਰਪੰਡੀ 43 ਫਰੀ ਸਭ ਲੋਈ ਸਲੋਕ ਮਹੱਲਾ ਤੀਜਾ ਮਾਨੇ 파ਰਤੀ ਤੇ ਨ ਆਇਆ ਸਹਜੇ ਨ ਲਗੋ ਪਾਓ ਸਬਦੈ ਸਾਦੂ ਨ ਪਾਇਓ ਮਨ ਹਾਥੇ ਕੀਆ ਗੋਣ ਗਾਏ ਨਾਨਕ ਆਇਆ ਸੋ ਪਰਵਾ ਨੂੰ ਹੈ ਜੇ ਗੁਰਮੁਖੇ ਸਾਚੇ ਸਮਾਏ ਮੱਲਤੀਆ ਆਪਣਾ ਆਪ ਨ ਪਛਾਨੈ ਮੂੜਾ ਅਵਰਾ ਆਖੇ ਦੁਖਾਈ ਮੁੰਡਾ ਦੀ ਖਸਲ ਤੇ ਨਾ ਗਈਆ ਅੰਦੇ ਵਿਚੋੜੇ ਛੋਟਾ ਖਾਈ ਸਤ ਗੁਰ ਕੈ ਪੰਨ ਨਾ ਕੜਿਓ ਰਹਾ ਅੰਕੇ ਸਮਾਏ ਆਨੰਦੈ ਨੂੰ ਸਹਸਾ ਕਦੇ ਨ ਚੁਕੇ ਵੇਂ ਨੂੰ ਸਬਦ ਦਾ ਦੁਖੋ ਪਾਏ કામ કરો દુ લોબો અંતરે સબલા ને તો ધંડા કરત એહાય ચરણ કર દેખત સોણે થકે દેહ મુકે નેડ આય સચા નામુ ન લગો મીઠા જે તો નામે નવ ને દે પાય ਜੀਵ ਤੂ ਮਰ ਮਰ ਹੋਨੇ ਜੀਵ ਤਾ ਮੁਖੰਤ ਉਰੁ ਪੈ ਤੋਰੇ ਕਰਾਮੁ ਨ ਪਾਇਓ ਪ੍ਰਾਣੀ ਵੇਣੂ ਕਰਮਾ ਕਿਆ ਪਾਏ ਗੁਰ ਕਾ ਸਬਦੁ ਸਮਾਲੇ ਤੂ ਮੂੜੇ ਗਾਤੇ ਮਾਤਰੇ ਸਬਦਿ ਪਾਏ ਨਾ ਨਕ ਸਾਤੇ ਗੁਰੂ ਤਾਦਹੀ ਪਾਏ ਜਾਂ ਵਿੱਚ ਹੋ ਆਪੂ ਗਵਾਏ ਪੌੜੀ ਜਿਸ ਦਾ ਚੇਤੇ ਵਸਿਆ ਮੇਰਾ ਸਵਾਮੀ ਤੇਸ ਨੂੰ ਕਿਉਂ ਅੰਦੇ ਸਾ ਕਿਸ ਗੱਲਾ ਦਾ ਲੋੜੀਐ ਹਾਰੇ ਸੁਖ ਦਾਤਾ ਸਭਨਾ ਗੱਲਾਂ ਕਾ ਤੇਸਨੂੰ ਤੇ ਆਏ ਜੇ ਕਬ ਨੈਮੋ ਕੋ ਕੜੀ ਮੋਹ ਮੋੜੀ ਐ ਜੇਨੇ ਹਾਰੇ ਤੇ ਆਇਆ ਤੇਸਨੂੰ ਸਾਰਾ ਬਖਿਆਨ ਹੋਏ ਨਿਤ ਸੰਤ ਜਨਾ ਕੀ ਸੰਗ ਤੇ ਜਾਏ ਬਹੀ ਐ ਮੋਹ ਜੋੜੀ ਐ ਸਾਬੇ ਦਖ ਪਖ ਰੋਗ ਗਏ ਹਾਰੇ ਸੇਵਕ ਕੇ ਸਾਬੇ ਜਾਣ ਕੇ ਬੰਜ਼ਾਨਾ ਤੋੜੀਐ ਹਾਰੇ ਕਿਰਪਾ ਤੇ ਹੋਆ ਹਾਰੇ ਪਗ ਤੂ ਹਾਰੇ ਪਉਤ ਜਨਾ ਕੈ ਮੋਹ ਢਿੱਠਾ ਜਾਗ ਤੋ ਤਰਿਆ ਸਭੂ ਲੋੜੀਐ ਸਲੋਕ ਮਹੱਲਾ ਤੀਜਾ ਸਾਰਸਨਾ ਜਾਲੇ ਜਾਓ ਜੀਨੇ ਹਾਰੇ ਕਾ ਸਵਾਉ ਨਾ ਪਾਇਆ ਨਾਨਕ ਰਸਨਾ ਸਬ ਦੇ ਰਸਾਏ ਜੀਨੇ ਹਾਰੇ ਹਾਰੇ ਮਾਨੇ ਵਸਾਇਆ ਮਹੱਲਾ ਤੀਜਾ ਸਾਰਸਨਾ ਜਾਲੇ ਜਾਓ ਜੀਨੇ ਹਾਰੇ ਕਾ ਨਾ ਵਿਸਾਰੇ ਆ नानक गुरमुखे रसना हारे जपै हारे कै नाय प्यार पौड़ी हारे आपे ठाकुर सेवको भग तो हारे आपे करे कराए हारे आपे वेख जे तो जेत ते तो लाए ਹਾਰੇ ਇਕਨਾ ਮਾਰੇਗੀ ਪਾਏ ਆਪੇ ਹਾਰੇ ਇਕਨਾ ਉਜਰੇ ਪਾਏ ਹਾਰੇ ਸੱਚਾ ਸਾਹਿਬੂ ਸਾਚੋ ਤਪਾਵ ਸੋ ਕਾਰੇ ਵੇਖੈ ਚਲਤ ਸਵਾਈ ਗੁਰ ਪਰ ਸਾਦੇ ਕਹਿ ਜਾਨੋ ਨਾਨਕੋ ਹਾਰੇ ਸੱਚੇ ਕੇ ਗੋਣਾ ਗਾਏ ਸਲੋਕ ਮੁਹੱਲਾ ਤੀਜਾ ਦਰਵੇਸੀ ਕੋ ਜਾਣ ਸੀ ਵਿਰਲਾ ਕੋ ਦਰਵੇ ਸੂ ਜੇ ਕਾਰੇ ਕਾਰੇ ਹੰਲਾ ਮੰਗਦਾ ਤੇ ਗੋ ਜੀਵਾ ਉਣੂ ਤੇ ਗੋ ਰੇ ਸੋ ਜੇ ਆਸਾ ਅੰਦੇਸਾ ਤਾਜੇ ਰਹਿ ਗੁਰਮੁਖੇ ਬਿਕੇ ਨਾ ਤਸਰਗੇ ਚਾਰਾ ਨ ਬਖਾਲੀ ਐ ਨਾਨਕ ਹੋ ਬਲੇਹਾਰਾ ਜਾਓ ਮਹੱਲਾ ਤੀਜਾ ਨਾਨਕ ਤਰਵ ਰੂ ਏਕੋ ਹਾਲੋ ਦਵੇ ਪੰਖੇ ਰੂ ਆਹੇ ਆਵਤ ਜਾਤ ਨ ਦੀ ਸਹੀ ਨਾ ਪਰ ਪੰਖੀ ਤਾਹੇ ਬਹੁ ਰੰਗੀ ਆਸ ਭੋਗਿਆ ਸਭ ਦੇ ਰਹਿ ਨਿਰਵਾਣ ਨੂੰ ਹਾਰੇ ਆਸੇ ਫਾਲੇ ਰਾਤੇ ਨਾਨਕਾ ਕਾਰਾਂ ਮੇ ਸੱਚਾ ਨੀਸਾ ਨੂੰ ਪੌੜੀ ਆਪੇ ਧਰਤੀ ਆਪੇ ਹੈ ਰਾਹ ਕੋ ਆਪੇ ਜਿਮਾਏ ਪੀ ਸਾਵੈ ਆਪੇ ਪਕਾਵੈ ਆਪੇ ਭਾਂਡੇ ਜੇ ਪਰੋਸੈ ਆਪੇ ਹੀ ਬਹਿ ਖਾਵੈ ਆਪੇ ਜਾਲੋ ਆਪੇ ਦੇ ਸ਼ਿੰਗਾ ਆਪੇ ਚਿਲੀ ਪਰਾਵੈ ਆਪੇ ਸੰਗ ਤੇ ਸਾਦੇ ਬਹਾਲੈ ਆਪੇ ਵਿਦਾ ਕਰਾਵੈ ਜਿਸ ਨੂੰ ਕਿਰਪਾ ਲੂ ਹੋਵੇ ਹਾਰੇ ਆਪੇ ਤਿਸ ਨੂੰ ਹੁਕਮ ਮੂ ਮਨਾਵੇ ਸ਼ਲੋਕ ਮਹੱਲਾ ਤੀਜਾ ਕਰਮ ਧਰਮ ਸਾਬੇ ਬੰਦਨਾ ਪਾਪ ਪੁੰਨ ਸੰਵੰਦ ਦੂ ਮਮਤਾ ਮੋਹ ਸੋ ਬੰਦਨਾ ਪੁੱਤਰ ਕਲਤਾਰ ਸੋ ਤਾਂਦੂ ਜਹ ਦੇਖਾਂ ਤਾ ਜੇਵਰੀ ਮਾਇਆ ਕਾ ਸੰਬੰਧ ਦੂ ਨਾਨਕ ਸਚੇ ਨਾਮ ਬੇਨੂ ਵਰਤਾਨੇ ਵਰਤ ਆਂਦੂ ਮਹੱਲਾ ਚੌਥਾ ਅੰਦੇ ਚੰਨ ਨੂੰ ਤਾਂ ਥੀਏ ਜਾਂ ਸਾਤੇ ਗੁਰੂ ਮਿਲੇ ਰਜਾਈ ਬੰਦਨਾ ਤੋੜ ਸਾਚੇ ਵਸੈ ਅਗਿਆਨ ਨੂੰ ਅਧੇਰਾ ਜਾਏ ਸਭ ਕੁਛੂ ਦੇਖੈ ਤਿਸੈ ਕਾ ਜਿਨੇ ਕੀਆ ਤਾਨੂੰ ਸਾਜੇ ਨਾਨਕ ਸਾਰਾ ਨੇ ਕਰਤਾਰ ਕੀ ਕਰਤਾ ਰੱਖੈ ਲਾਜ ਪੌੜੀ ਜਦ ਹੋ ਆਪੇ ਤਾ ਟੂ ਕੀਆ ਬਹਿ ਕਰਤਾ ਤਦੋ ਪੋਛੇ ਨਾ ਸੇਵਾ ਕੋ ਬਿਆ ਤਦੋ ਕਿਆ ਕੋ ਲੇਵੈ ਕਿਆ ਕੋ ਦੇਵੈ ਜਾਂ ਅਵਰੁ ਨ ਦੁਜਾ ਕੀਆ ਫੇਰੇ ਆਪੇ ਜਾਗ ਤੂ ਉਪਾਇ ਕਰਤਾ ਨਾਮ ਨੂੰ ਸਵਨਾ ਕੋ ਦਿਆ ਆਪੇ ਸੇਵ ਬਣਾਈਆਂ ਨੂੰ ਗੁਰਮੁਖੇ ਆਪੇ ਅਮਰ ਤੂ ਪੀਆ ਆਪੇ ਨਿਰੰਕਾਰ ਆਕਾਰੂ ਹੈ ਆਪੇ ਆਪੇ ਕਰੈ ਸੋthia